ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਣੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ, ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ ਇਸ ਤਰ੍ਹਾਂ, ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ
ਇਹ ਵੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ, ਇਹੀ ਸਾਡਾ ਸਾਹਿਬ ਦਾ ਫਲਸਫਾ। ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਜੀ ਬਿਲਕੁਲ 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 ਰੁਪਿੰਦਰ, ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ। ਇੰਡੋਰ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ
ਗੋਲਡੀ ਦੀ ਅਸਲ ਸਿਚੁਏਸ਼ਨ ਕੀ ਹੈ, ਆਪਰੇਸ਼ਨ ਹੋ ਗਿਆ ਕਿਸ ਹਾਲਾਤ 'ਚ ਹੈ, ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ ਜਿੰਦਰੀ ਹੋਣੀ ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ, ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ। ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ, ਧੰਨਵਾਦ। ਦੇਖੋ ਜੀ ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ। ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ, ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ
ਜਿਨੇ ਲਗਭਗ ਪੂਰਾ ਸਾਲ ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ।
ਬਿਲਕੁਲ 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 ਰੁਪਿੰਦਰ, ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ, ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ ਬਿਲਕੁਲ। ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ
ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ, ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ ਜੀ, ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ, ਧੰਨਵਾਦ। ਦੇਖੋ ਜੀ ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ, ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ।
ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ
ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਬੁਲਬੁਲਗਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ
ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ। ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ, ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਜ਼ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ।
ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ
ਸਾਰਾ ਕਵਰ ਕੀਤਾ। ਸ਼ੁਕਰੀਆ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ-ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ-ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਗਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਣੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ।
ਵੱਧ ਤੋਂ ਜੀ, ਵੱਧ ਜੀ। ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਜੀ ਮੇਰਾ ਜੀ। 21 ਵਾਰ ਐਕਸਪੀਰੀਅੰਸ ਆ ਹੂੰ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ ਵੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਜੀ ਬਿਲਕੁਲ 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 ਰੁਪਿੰਦਰ, ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ,
ਤਾਂ ਸਾਰਿਆਂ ਦੇ ਜੀ ਇੱਕ ਵਾਰੀ ਜਿਹੜੇ ਆ ਉਹ ਡਿੱਗ ਪੈਂਦੇ ਆ ਯਾਰ, ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ, ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ, ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ। ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ, ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ।
34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ, ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ ਇਸ ਤਰ੍ਹਾਂ, ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਆ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ।
ਇਹੀ ਸਾਡਾ ਬਿਲਕੁਲ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਜੀ ਬਿਲਕੁਲ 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 ਰੁਪਿੰਦਰ ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ ਬਿਲਕੁਲ। ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ।
ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ ਜਿੰਦਰੀ ਹੋਣੀ ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ ਇਹੀ ਸਾਡਾ ਸਾਹਿਬ ਦਾ ਫਲਸਫਾ ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ ਬਿਲਕੁਲ ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ ਹਨਾ ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ ਹਨਾ। ਚਲੋ ਰੁਪਿੰਦਰ ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ ਇਹ ਸਾਡੀ ਦੁਆ ਹੈ ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ ਧੰਨਵਾਦ। ਦੇਖੋ ਜੀ ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ ਹੁਣ ਅਸੀਂ ਇੱਥੇ ਵੀ ਬੈਠੇ ਹਾਂ ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ ਡਾਕਟਰ ਗੁਰਿੰਦਰ ਸਿੰਘ ਬੈਠੇ ਆ ਸਾਰੇ ਅਸੀਂ ਬੈਠੇ ਆ ਆਪਦਾ ਖਾਣਾ ਖਾਣ ਦੇ ਲਈ ਆਏ ਆ ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ ਪਰ ਜਿਹੜਾ ਸੰਗਤ ਨੇ ਕੀਤਾ ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ ਸ਼ੁਕਰੀਆ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ ਇਹਦੇ ਬਾਬਤ ਗੱਲਬਾਤ ਕਰਾਂਗੇ ਸਾਡੇ ਨਾਲ ਰੁਪਿੰਦਰ ਜਲਾਲ ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ ਇਹ ਉਹ ਨੌਜਵਾਨ ਹੈ ਜਿਨੇ
ਲਗਭਗ ਪੂਰਾ ਸਾਲ ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ ਖੜੇ ਹਾਂ ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ
ਬਿਲਕੁਲ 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 ਰੁਪਿੰਦਰ, ਬਿਲਕੁਲ ਬਿਲकुल। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ, ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ, ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ
ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ ਇਸ ਤਰ੍ਹਾਂ, ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ, ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ ਜੀ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ। ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ? ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ? ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ, ਧੰਨਵਾਦ। ਦੇਖੋ ਜੀ ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ।
ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ। ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ
ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ। ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ
ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ। ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ, ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ।
ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੁਨੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ।
ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ। ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਤੇ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਜਿਹੜੇ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਗਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000
ਤੇ ਬਾਕੀ ਸਾਨੂੰ ਇਹ ਪਤਾ ਵੀ 30-35 ਹਜ਼ਾਰ ਡਾਲਰ ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ। ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ 20-21 ਹਜ਼ਾਰ ਡਾਲਰ ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ 60-70 ਹਜ਼ਾਰ ਡਾਲਰ ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ
ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਜੀ। ਕਿੱਥੇ ਆ। ਤੇ ਮੇਰੇ ਬਿਲਕੁਲ। ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਤੇ ਜੀ। ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਜੀ। ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਸਿੱਖ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੱਦਾਂ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ। ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ, ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ।
ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਤੇ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਣੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ,
ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰੇ ਬੰਦੇ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ।
ਔਰ ਜੀ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸ਼ਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ
ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ।
ਬਿਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ
ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਜਿਹੜੇ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੈ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ
ਵੀ ਜੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਸ਼ੁਕਰੀਆ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਣੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ
ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ, ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ ਇਸ ਤਰ੍ਹਾਂ, ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਜੀ ਬਿਲਕੁਲ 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 ਰੁਪਿੰਦਰ, ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ? ਬਿਲਕੁਲ ਬਿਲਕੁਲ। ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ? ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ। ਇੰਡੋਰ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ
ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ।
ਬਹੁਤ ਬਹੁਤ ਮਿਹਰਬਾਨੀ ਜੀ। ਇੰਡੋ ਸਟੇਟ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਸ਼ੁਕਰੀਆ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਗਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ, ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ ਇਸ ਤਰ੍ਹਾਂ, ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ
ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਜੀ, ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਜੀ ਮੇਰਾ 21 ਵਾਰ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਜੀ ਬਿਲਕੁਲ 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 ਰੁਪਿੰਦਰ, ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ। ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ।
ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ, ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ, ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ ਜਿੰਦਰੀ ਹੋਣੀ ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਆ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ, ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੈ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ, ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਜ਼ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ-ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ-ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ
20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਗੁਰੂ ਸਾਹਿਬ ਦਾ ਫਲਸਫਾ। ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਆ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਜੀ ਬਿਲਕੁਲ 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 ਰੁਪਿੰਦਰ ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ। ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ। ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ। ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ। ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ। ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ।
ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ, ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ
ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਦਾ ਫਲਸਫਾ
ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਹੀ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਜੀ ਬਿਲਕੁਲ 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 ਰੁਪਿੰਦਰ ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ।
ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ ਜਿੰਦਰੀ ਹੋਣੀ ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ ਬਿਲਕੁਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ ਬਹੁਤ ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਆ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ ਇਹੀ ਸਾਡਾ ਸਾਹਿਬ ਦਾ ਫਲਸਫਾ ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ ਬਿਲਕੁਲ ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ ਹਨਾ ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ ਹਨਾ ਚਲੋ ਰੁਪਿੰਦਰ ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ ਇਹ ਸਾਡੀ ਦੁਆ ਹੈ ਪ੍ਰਮਾਤਮਾ ਅੱਗੇ ਅਰਦਾਸ ਹੈ ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ ਧੰਨਵਾਦ ਦੇਖੋ ਜੀ ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ ਹੁਣ ਅਸੀਂ ਇੱਥੇ ਵੀ ਬੈਠੇ ਹਾਂ ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ ਡਾਕਟਰ ਗੁਰਿੰਦਰ ਸਿੰਘ ਬੈਠੇ ਆ ਸਾਰੇ ਅਸੀਂ ਬੈਠੇ ਆ ਆਪਦਾ ਖਾਣਾ ਖਾਣ ਦੇ ਲਈ ਆਏ ਆ ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ ਪਰ ਜਿਹੜਾ ਸੰਗਤ ਨੇ ਕੀਤਾ ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ ਇਹਦੇ ਬਾਬਤ ਗੱਲਬਾਤ ਕਰਾਂਗੇ ਸਾਡੇ ਨਾਲ ਰੁਪਿੰਦਰ ਜਲਾਲ ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ ਇਹ ਉਹ ਨੌਜਵਾਨ ਹੈ ਜਿਨੇ
ਲਗਭਗ ਪੂਰਾ ਸਾਲ ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ-ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ-ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਤੇ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੱਦਾਂ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ।
ਬਿਲਕੁਲ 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 ਰੁਪਿੰਦਰ, ਬਿਲਕੁਲ ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ, ਇੰਡੋਸ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ, ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ
ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ 30-35 ਹਜ਼ਾਰ ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ ਵੀ ਘੱਟੋ ਘੱਟ ਉਹਦੀ ਜਿਹੜੀ ਆ $60-70 ਦੀ ਜਿਹੜੀ ਮਦਦ ਹੋਈ ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ ਇਸ ਤਰ੍ਹਾਂ, ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ, ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ? ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ? ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ, ਧੰਨਵਾਦ। ਦੇਖੋ ਜੀ ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼ ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ
ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਕਾਰਜੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੁਨੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਜਾਂ ਮੈਂ ਕੋਈ
ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਬਿਲਕੁਲ। ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਤੇ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰੇ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ
ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ। ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ, ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ।
ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ।
ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ, ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਤੇ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਜਿਹੜੇ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000
ਤੇ ਬਾਕੀ ਸਾਨੂੰ ਇਹ ਪਤਾ ਵੀ 30-35 ਹਜ਼ਾਰ ਡਾਲਰ ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ। ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ 20,000 ਡਾਲਰ ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ 60-70 ਹਜ਼ਾਰ ਡਾਲਰ ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ
ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਜੀ। ਕਿੱਥੇ ਆ। ਤੇ ਮੇਰੇ ਨਾਲ ਬਿਲਕੁਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਜੀ ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਜੀ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਸਿੱਖ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਉਹਨਾਂ ਦੇ ਬੇਟੇ ਜੋਤੀ ਰਾਏ ਜਿੰਦਰੀ ਹੋਣੀ ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ। ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ।
ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਕਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੱਦਾਂ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ,
ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ, ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ, ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ, ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ, ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਹੀ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ, ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦਾ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ।
ਔਰ ਜੀ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਹੂੰ ਜਿਹੜੀਆਂ ਸਿੱਖ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ। ਉਹ ਜੀ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਜੀ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਜੀ ਤੇ ਲਾਸਟ ਦਿਨ ਜਿਹੜੇ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਹੂੰ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਿਲਕੁਲ ਬਾਕੀ ਜੇ ਬਿਲਕੁਲ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਆ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਵੱਜ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਣੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਪ੍ਰਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਸਾਹਿਬ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ, ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ
ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਵਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ, ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ, ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ, ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ, ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ। ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ, ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ।
ਬਿਲਕੁਲ ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ। ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਆ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ, ਉਹ ਵੀ ਹੈਰਾਨ ਹੋ ਰਹੇ ਸੀ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੇਸ਼ ਦੁਨੀਆ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ। ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ, ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ, ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ। ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ। ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ। ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ। ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ, ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ ਵੀ ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਮਿਹਰਬਾਨੀ ਜੀ। ਇੰਡੋ ਸਟੇਟ ਦਾ ਵੀ ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ। ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਇਹ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੰਨਾ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ
ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਜਿਹੜੇ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਸਭ ਤੋਂ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਜਿਹੜੇ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ ਮੇਰੇ ਨਾਲ ਪਾਲਾ ਜਲਾਲਪੁਰ ਤੇ ਸਾਡੇ ਭਾਜੀ ਗੁਰਦਿਆਲ ਸਿੰਘ ਜੀ ਰਾਏ ਸਾਰੇ ਹਨਾ, ਉਹਨਾਂ ਦੇ ਬੇਟੇ ਜੋਤੀ ਰਾਏ, ਜਿੰਦਰੀ ਹੋਣੀ, ਸਾਰੀ ਫੈਮਿਲੀ ਜਾ ਕੇ ਜਿੰਨੀ ਵੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਕਾ ਦੇ ਸਾਰੇ ਸਪਾਂਸਰ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੇ ਉਹਨਾਂ ਦਾ ਹਾਲ ਦਾ ਪੁੱਛ ਰਹੇ ਆ। ਤੇ ਬਹੁਤ ਉਹਦੀ ਦੇਖੋ 60 ਵੱਜਣ ਵਾਲੀ ਗੁਰਤਵਾਲ ਜੀ ਬਚ ਗਈ, ਪਰ ਉਸ ਤੋਂ ਬਾਅਦ ਉਹ ਮੁੰਡੇ ਦਾ ਹੌਸਲਾ ਰੱਖਣਾ ਔਰ ਉਸ ਤੋਂ ਬਾਅਦ ਜਾਨੀ ਕਿ ਉਹ ਮੁੰਡੇ ਦੀ ਹੈਲਪ ਕਰਨੀ, ਇਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਮੁੰਡੇ ਨੇ ਇੰਨਾ ਕੁ ਹੌਸਲਾ ਰੱਖਿਆ ਹੋਇਆ ਵੀ ਸਾਨੂੰ ਉਹਨੇ ਇਹ ਗੱਲ ਕਹੀ ਵੀ ਤੁਸੀਂ ਇਹ ਨਾ ਸੋਚੋ ਵੀ ਮੇਰੇ ਸੱਟ ਲੱਗ ਗਈ, ਪਰ ਇਹ ਮੇਰੇ ਕਰਮਾਂ ਦੇ ਵਿੱਚ ਸੀ। ਪਰ ਉਸ ਤੋਂ ਬਾਅਦ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 20 ਮਿੰਟ ਦੇ ਵਿੱਚ ਕੈਸ਼ ਜਿਹੜਾ ਆਪਾਂ ਕਹਿ ਦਈਏ $40,000 ਤੇ ਬਾਕੀ ਸਾਨੂੰ ਇਹ ਪਤਾ ਵੀ $30-35,000 ਜਿਹੜੇ ਜਿੱਦਾਂ ਵੀ ਜਿਨ੍ਹਾਂ ਦੇ ਵਿੱਚ ਸਾਡੇ ਆਪਣੀ ਰਾਏ ਫੈਮਿਲੀ ਆ ਗਈ, ਸੋਹੀ ਫੈਮਿਲੀ ਆ ਗਈ ਤੇ ਸਾਡੇ ਆਪਣਾ ਪਾਲਾ ਜਲਾਲਪੁਰ ਇੰਟਰਨੈਸ਼ਨਲ ਕਬੱਡੀ ਸਟਾਰ ਤੇ ਸੁਲਤਾਨ ਸ਼ਮਸਪੁਰ ਹਨ, ਇਹਨਾਂ ਵੱਲੋਂ ਮੇਰਾ ਖਿਆਲ ਆ ਵੀ ਲਗਭਗ $20,000 ਹੋਰ ਹੋ ਜਾਣਾ। ਵੀ ਘੱਟੋ ਘੱਟ ਉਹਦੀ ਜਿਹੜੀ ਆ $60-70,000 ਦੀ ਜਿਹੜੀ ਮਦਦ ਹੋਈ ਔਰ ਉਹਨਾਂ ਦੀ ਜਿਹੜੀ ਕਲੱਬ ਕਿੰਗ ਸਪੋਰਟਸ ਕਲੱਬ ਉਹਨਾਂ ਨੇ ਇਹ ਜ਼ਿੰਮੇਵਾਰੀ ਚੱਕੀ ਵੀ ਅਸੀਂ ਸਾਰਾ ਜਿਹੜਾ ਉਹਦਾ ਆਪਣਾ ਇਲਾਜ ਦਾ ਖਰਚਾ ਉਹ ਚੱਕਾਂਗੇ ਜੀ। ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਰੁਪਿੰਦਰ, ਬਹੁਤ ਵੱਡੀ ਗੱਲ ਹੈ ਕਿ ਇੰਨੇ ਥੋੜੇ ਸਮੇਂ ਦੇ ਵਿੱਚ 20 ਮਿੰਟਾਂ ਦਾ ਤੁਸੀਂ ਸਮਾਂ ਦੱਸਿਆ ਕਿ ਪੰਜਾਬੀਆਂ ਨੇ ਖੁੱਲ੍ਹ ਦਿਲੀ ਨਾਲ ਉਸ ਸਟਾਰ ਖਿਡਾਰੀ ਦੇ ਲਈ, ਉਸ ਪਲੇਅਰ ਦੇ ਲਈ ਜਿਹਨੂੰ ਮੈਚ ਦੌਰਾਨ ਜਿਹਦੇ ਸੱਟ ਲੱਗਦੀ ਹੈ ਤਾਂ ਉਹਦੇ ਵਾਸਤੇ ਜਿਹੜੀ ਇੰਨੀ ਮਦਦ ਆ ਜਿਹੜੀ ਇਕੱਠੀ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਰੁਪਿੰਦਰ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਹੈ? ਦੇਖੋ ਪੰਜਾਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪਲੇਅਰ ਲਈ ਡੋਨੇਸ਼ਨ ਇਕੱਠੀ ਕਰਦੇ ਹਾਂ ਤਾਂ ਲੋਕ ਵੱਧ ਚੜ ਕੇ ਸਹਿਯੋਗ ਪਾਉਂਦੇ ਨੇ। ਵੱਧ ਤੋਂ ਵੱਧ ਆਪਾਂ ਕਹਿ ਲਈਏ ਜੀ 2 ਲੱਖ ਰੁਪਈਆ ਹੋ ਸਕਦਾ। ਮੇਰਾ ਐਕਸਪੀਰੀਅੰਸ ਆ ਵੀ ਵੱਧ ਤੋਂ ਵੱਧ 2 ਲੱਖ ਰੁਪਈਆ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜੇ ਉੱਥੋਂ ਦੇ ਗੋਰੇ ਸੀਗੇ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਉਹ ਵੀ ਹੈਰਾਨ ਹੋ ਰਹੇ ਸੀ ਇਹ 20 ਮਿੰਟਾਂ ਦੇ ਵਿੱਚ ਇੰਨੇ ਡਾਲਰ ਇਕੱਠੇ ਕਰਨੇ। ਇਹੀ ਸਾਡਾ ਜਿਹੜਾ ਦਾ ਫਲਸਫਾ, ਉਸੇ ਫਲਸਫੇ ਤੇ ਸਾਡੀ ਜਿਹੜੀ ਇੱਥੋਂ ਦੀ ਕਮਿਊਨਿਟੀ ਆ ਉਹ ਕੰਮ ਕਰਦੇ ਆ ਵੀ ਦੀਨ ਦੁਖੀਆਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ। ਉੱਥੇ ਆ ਗਈ ਗੱਲ ਤੇ ਇਹ ਸਾਰੇ ਲੋਕ ਜਿਹੜੇ ਖੜ ਰਹੇ ਨੇ ਜੀ ਬਿਲਕੁਲ ਰੁਪਿੰਦਰ, ਬਿਲਕੁਲ। ਤੇ ਇਸ ਗੱਲ ਦਾ ਦੇਖੋ ਪਲੇਅਰਾਂ ਦੇ ਸੱਟਾਂ ਫੇਟਾਂ ਵੱਜਦੀਆਂ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜਿਨ੍ਹਾਂ ਦੇ ਠੀਕ ਹੈ ਜੀ ਬਾਅਦ ਦੇ ਵਿੱਚ ਇਲਾਜ ਵੀ ਨਹੀਂ ਹੋਏ, ਪਰ ਉਹਨੂੰ ਇਹ ਬੰਦੇ ਨੂੰ ਇਹ ਫਿਕਰ ਨਹੀਂ ਹੋਊਗਾ ਵੀ ਕੱਲ ਨੂੰ ਮੈਂ ਆਪਣੇ ਘਰ ਦਾ ਰੈਂਟ ਜਾਂ ਮੈਂ ਕੋਈ ਫੀਸ ਆ ਉਹ ਕਿੱਥੋਂ ਭਰਨੀ ਆ ਜਾਂ ਕੋਈ ਹੋਰ ਕੋਈ ਜਿਹੜੇ ਇੱਥੇ ਖਰਚੇ ਹੈਗੇ ਆ। ਤੁਹਾਨੂੰ ਪਤਾ ਵੀ ਇੱਥੇ ਤਾਂ ਖਰਚੇ ਆ ਜੀ, ਹਨਾ? ਬਿਲਕੁਲ ਉਹਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਊਗੀ, ਉਹਨੇ ਆਪਦੀ ਰਿਕਵਰੀ ਕਰਨੀ ਆ ਤੇ ਬਕਾਇਦਾ ਤੌਰ ਤੇ ਜਿਹੜੀ ਉਹ ਆਪਣਾ ਸਾਰਾ ਉਹ ਕਰੂਗਾ ਜੀ, ਹਨਾ? ਚਲੋ ਰੁਪਿੰਦਰ, ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੋਲਡੀ ਗਾਗੋਵਾਲ ਆ ਉਹਨੂੰ ਜਲਦੀ ਹੀ ਜਿਹੜਾ ਦੁਬਾਰਾ ਅਸੀਂ ਖੇਡ ਮੈਦਾਨ ਦੇ ਵਿੱਚ ਦੇਖੀਏ, ਕੌਡੀ ਕਰਦੇ ਨੂੰ ਮੈਦਾਨ ਦੇ ਵਿੱਚ ਸੁਣੀਏ ਤੇ ਉਸੇ ਤਰ੍ਹਾਂ ਹੀ ਉਹ ਜਿਹੜੀ ਆਪਣੀ ਗੇਮ ਦੇ ਵਿੱਚ ਦੁਬਾਰਾ ਪਰਦੇ। ਇਹ ਸਾਡੀ ਦੁਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ। ਤੇ ਬਹੁਤ ਧੰਨਵਾਦ ਰੁਪਿੰਦਰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਸ ਪੂਰੀ ਜਿਹੜੀ ਜਾਣਕਾਰੀ ਸਾਨੂੰ ਦਿੱਤੀ। ਧੰਨਵਾਦ। ਦੇਖੋ ਜੀ, ਸਾਡਾ ਜਿਹੜਾ ਸਾਰਿਆਂ ਦਾ ਇਹ ਫਰਜ਼ ਬਣਦਾ ਸੀਗਾ, ਹੁਣ ਅਸੀਂ ਇੱਥੇ ਵੀ ਬੈਠੇ ਹਾਂ, ਅਸੀਂ ਸਾਰੇ ਅੱਜ ਕੱਲ ਤੱਕ ਇਕੱਠੇ ਨਹੀਂ ਹੋਇਆ ਗਿਆ। ਪਾਲਾ ਜਲਾਲਪੁਰ ਬੈਠਾ ਹੈ ਔਰ ਪਿੱਛੇ ਸਾਡੇ ਗੁਰਿੰਦਰ ਸਿੰਘ ਭੰਗਲ ਬੈਠੇ ਆ, ਬਿਨੇ ਖੱਤਰੀ ਹਰਿਆਣੇ ਦਾ ਸਟਾਰ ਹੈ, ਡਾਕਟਰ ਗੁਰਿੰਦਰ ਸਿੰਘ ਬੈਠੇ ਆ, ਸਾਰੇ ਅਸੀਂ ਬੈਠੇ ਆ, ਆਪਦਾ ਖਾਣਾ ਖਾਣ ਦੇ ਲਈ ਆਏ ਆ। ਪਰ ਸਾਡੇ ਇੱਕੋ ਹੀ ਗੱਲ ਅਸੀਂ ਕਰ ਰਹੇ ਆ
ਵੀ ਜੀ। ਆਲ ਓਵਰ ਬਹੁਤ ਸੋਹਣਾ ਹੋਇਆ, ਪਰ ਜੇ ਮੁੰਡੇ ਦੇ ਨਾ ਸੱਟ ਲੱਗਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਹੜਾ ਸੰਗਤ ਨੇ ਕੀਤਾ, ਸਾਰੀ ਗੁਰੂ ਨਾਨਕ ਸਾਹਿਬ ਦੀ ਸੰਗਤ ਨੇ ਕੀਤਾ, ਉਹ ਬਹੁਤ ਜ਼ਿਆਦਾ ਵਧੀਆ ਕੀਤਾ ਵੀ ਚਲੋ ਮੁੰਡੇ ਦੀ ਹੈਲਪ ਹੋ ਗਈ। ਬਹੁਤ ਬਹੁਤ ਮਿਹਰਬਾਨੀ ਜੀ ਇੰਡੋਸ ਦਾ ਵੀ, ਉਹਨਾਂ ਨੇ ਬਹੁਤ ਸੋਹਣਾ ਸਾਰਾ ਕਵਰ ਕੀਤਾ। ਸ਼ੁਕਰੀਆ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਸਾਰਿਆਂ ਵੱਲੋਂ, ਸ਼ੁਕਰੀਆ ਬੁਲਬੁਲਗਾ ਵੱਲੋਂ ਤੇ ਸਾਰਿਆਂ ਵੱਲੋਂ ਅਸੀਂ ਦਿਲੋਂ ਐਪਰੀਸ਼ੀਏਟ ਕਰਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਸ਼ੁਕਰੀਆ। ਆਪਣਾ ਤੁਸੀਂ ਲਾਈਵ ਦਿਖਾਇਆ ਸਾਰਿਆਂ ਨੂੰ ਘਰੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋ ਚੁੱਕੀਆਂ। ਇਹਨਾਂ ਖੇਡਾਂ ਦੇ ਦੌਰਾਨ ਕਾਫੀ ਰੋਚਕ ਮੁਕਾਬਲੇ ਦੇਖਣ ਨੂੰ ਮਿਲੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਰੁਪਿੰਦਰ ਜਲਾਲ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਇਹ ਉਹ ਨੌਜਵਾਨ ਹੈ ਜਿਨੇ ਲਗਭਗ ਪੂਰਾ ਸਾਲ, ਜਦੋਂ ਤੱਕ ਸੰਘਰਸ਼, ਦਿੱਲੀ ਦਾ ਸੰਘਰਸ਼ ਚੱਲਿਆ, ਦਿੱਲੀ ਦਾ ਮੋਰਚਾ ਚੱਲਿਆ, ਤਾਂ ਉਸ ਮੋਰਚੇ ਦੇ ਵਿੱਚ ਡਟ ਕੇ ਖੜਾ ਰਿਹਾ। ਤੇ ਨਾਲ ਹੀ ਅਸੀਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਦੇ ਵਿੱਚ ਸੁਣਦੇ ਸੀ, ਖੜੇ ਹਾਂ, ਖੜੇ ਰਹਾਂਗੇ, ਜਦੋਂ ਤੱਕ ਸੰਘਰਸ਼ ਚੱਲੂਗਾ ਉਦੋਂ ਤੱਕ ਖੜੇ ਰਹਾਂਗੇ। ਰੁਪਿੰਦਰ, ਬਹੁਤ-ਬਹੁਤ ਸਵਾਗਤ ਹੈ ਇੰਡੋਸ ਟੀਵੀ ਤੇ। ਬਹੁਤ-ਬਹੁਤ ਧੰਨਵਾਦ ਬਾਈ ਜੀ। ਜੀ ਰੁਪਿੰਦਰ, ਕਿੱਦਾਂ ਦਾ ਰਿਹਾ ਟੂਰ? ਇਹ ਮੁਕਾਬਲੇ ਕਿੱਦਾਂ ਦੇ ਸੀ, ਮੈਚ ਕਿੱਦਾਂ ਦੇ? ਹਾਲਾਂਕਿ ਦਰਸ਼ਕਾਂ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦੇ ਆ ਕਿਉਂਕਿ ਤੁਸੀਂ ਸਾਹਮਣੇ ਆਪਣੀਆਂ ਅੱਖਾਂ ਨਾਲ ਇਹਨਾਂ ਦਾ ਮੈਚਾਂ ਦਾ ਆਨੰਦ ਮਾਣਿਆ, ਇਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ, ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਵਸਾਇਆ। ਕਿਵੇਂ ਦੇ ਲੱਗੇ, ਕਿਵੇਂ ਦੇ ਮੁਕਾਬਲੇ ਸੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਬੰਦਾ ਆਪਣੇ ਪਿੰਡ ਤੋਂ ਜਾਂਦਾ ਤਾਂ ਉਹਨੂੰ ਇੱਕ, ਆਪਾਂ ਕਹਿ ਦਈਏ ਨਾ ਵੀ ਇੱਕ ਡਿਫਰੈਂਟ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਮੈਂ ਕਿੱਥੇ ਆ। ਤੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਰਾਏ ਸਾਹਿਬ ਨੇ, ਤੇ ਜਿੰਨੇ ਵੀ ਸਾਡੀ ਕਮਿਊਨਿਟੀ ਆ, ਤਾਂ ਇਹਨਾਂ ਨੇ ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਆਸਟ੍ਰੇਲੀਆ ਬੈਠੇ ਹਾਂ ਜਾਂ ਇੰਡੀਆ ਬੈਠੇ ਹਾਂ। ਔਰ ਦੂਜੀ ਗੱਲ ਇਹ ਆ, ਆਪਾਂ ਸਿੱਖ ਗੇਮਾਂ ਦੀ ਗੱਲ ਕਰਦੇ ਆ ਜੀ, ਤਾਂ ਜਿਹੜੀਆਂ ਗੇਮਾਂ ਨੇ ਇੱਕ ਇਤਿਹਾਸ ਸਿਰਜਿਆ, ਉਹ ਕਿੱਦਾਂ ਮੈਚਾਂ ਦੇ ਸਾਰਿਆਂ ਨੂੰ ਫਿਕਰ ਸੀ ਵੀ ਆਪਾਂ ਕਹਿ ਦਈਏ ਵੀ ਮੌਸਮ ਇੱਥੋਂ ਦਾ ਬਹੁਤ ਖਰਾਬ ਸੀ। 3 ਦਿਨ ਗੇਮਾਂ ਚੱਲੀ, ਦੂਜੇ ਦਿਨ ਤਾਂ ਮੈਚ ਹੋ ਹੀ ਨਹੀਂ ਪਾਏ। ਪਹਿਲੇ ਦਿਨ ਤੇ ਲਾਸਟ ਦਿਨ ਮੈਚ ਬਹੁਤ ਵਧੀਆ ਤਰੀਕੇ ਨਾਲ ਹੋਏ ਨੇ। ਸੋ ਇਹ ਵੱਡੀ ਗੱਲ ਆ ਵੀ ਪੂਰੇ ਆਸਟ੍ਰੇਲੀਆ ਤੋਂ ਜਿਹੜੀ ਸੰਗਤ ਆ ਉਹ ਚੱਲ ਕੇ ਆਈ ਹੈ ਇਹਨਾਂ ਖੇਡਾਂ ਦੇ ਵਿੱਚ। ਤੇ ਬਾਕੀ ਜੇ ਖੇਡਾਂ ਆਪਾਂ ਕਹਿ ਦਈਏ ਵੀ ਸਾਰਿਆਂ ਨੇ ਜਿਹੜਾ ਬਹੁਤ ਜ਼ੋਰ ਲਾਇਆ, ਸਾਡੀ ਕਮਿਊਨਿਟੀ ਇੱਥੇ ਜਿਹੜੇ ਆਪਾਂ ਕਹਿ ਦਈਏ ਵੀ ਸਾਰੀ ਇਕੱਠੀ ਹੋਈ ਤੇ ਬਹੁਤ ਸੋਹਣੇ ਮੈਚ ਹੋਏ। ਐਂਡ ਦੇ ਵਿੱਚ ਆ ਕੇ ਜਦੋਂ ਆਪਾਂ ਕਹਿ ਦਈਏ ਵੀ ਉਹ ਮੁੰਡੇ ਦੇ ਸੱਟ ਲੱਗਦੀ ਆ, ਗੋਲਡੀ ਗਾਗੇਵਾਲ ਦੇ, ਤਾਂ ਸਾਰਿਆਂ ਦੇ ਇੱਕ ਵਾਰੀ ਉਹ ਡਿੱਗ ਪੈਂਦੇ ਆ ਯਾਰ ਵੀ ਇੰਨਾ ਸੋਹਣਾ ਪ੍ਰੋਗਰਾਮ ਜਦੋਂ ਹੋ ਜੇ ਤਾਂ ਐਂਡ ਤੇ ਆ ਕੇ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਦਿਲ ਦੁਖਦਾ। ਰੁਪਿੰਦਰ, ਗੋਲਡੀ ਦੀ ਸਥਿਤੀ ਬਾਰੇ ਜ਼ਰੂਰ ਦੱਸੋ ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ। ਗੋਲਡੀ ਦੀ ਅਸਲ ਸਿਚੁਏਸ਼ਨ ਕੀ ਆ? ਆਪਰੇਸ਼ਨ ਹੋ ਗਿਆ, ਕਿਸ ਹਾਲਾਤ 'ਚ ਹੈ? ਜਾਣਕਾਰੀ ਜ਼ਰੂਰ ਦਿਓ। ਅਸੀਂ ਕੱਲ ਹੀ, ਮੈਂ